ਹੈਲੋ एवरीवन ਕੀ ਹਾਲ ਚਾਲ ਹੈ ਜੀ। ਅੱਜ ਅਸੀਂ ਬਲੌਗ ਬਣਾ ਰਹੇ ਹਾਂ। ਅੱਜ ਪਲਾਨ ਜਾਣ ਦਾ ਪਹਿਲਾਂ JB ਹਾਈ-ਫਾਈ ਗਰਨੂਰ ਦਾ PS5 ਆਰਡਰ ਕਰਨਾ ਵਾ ਤੇ ਗਰਨੂਰ ਅੱਜ ਆਪਾਂ ਕਿੱਥੇ ਜਾਣਾ ਵਾ? JB ਹਾਈ-ਫਾਈ ਨਾਲ ਤਾਂ ਕੋਦਾਰਾ ਕੋਦਾਰਾ ਸੇ PS5 ਆਰਡਰ ਕਰ ਦਈਏ ਤੇਰੇ ਲਈ? ਹਾਂ ਓਕੇ ਜੀ ਤੇ ਫਾਈਨਲ ਕਾਫੀ ਸੀ JB ਹਾਈ-ਫਾਈ ਪਹਿਲਾਂ JB ਹਾਈ-ਫਾਈ ਤੋਂ ਗਰਨੂਰ ਦਾ PS5 ਆਰਡਰ ਕਰਨਾ ਵਾ ਕਹਾਂਗੇ। ਅੱਜ ਸੰਡੇ ਸੀਗੇ ਘਰੇ ਸੀਗੇ ਸਾਰੇ ਜਾਣੇ। ਗਰਨੂਰ ਵੀ ਸਕੂਲੋਂ ਘਰੇ ਸੀ, ਇਹਨੂੰ ਛੁੱਟੀ ਸੀਗੀ, ਅਸੀਂ ਵੀ ਅੱਜ ਘਰੇ ਸੀਗੇ। ਸੋ ਸੰਡੇ ਦਾ ਦਿਨ ਇੰਜੋਏ ਕਰਦੇ ਪਏ ਸੀਗੇ। ਨਾਲ ਮੈਂ ਹੁਣ GoPro ਤੇ ਥੋੜੀ ਵੀਡੀਓ ਬਣਾ ਬੈਠ ਕੇ ਸਾਰੇ ਜਣੇ ਕਾਰ 'ਚ। ਮੇਰੀ ਬੈਠਣ ਦੀ ਤਿਆਰੀ ਆ। ਅੰਬਰ ਦੀ ਬੈਲਟ ਲਾਤੀ ਲਾਤੀ ਉਹ ਅੰਬਰ ਕੀ ਕਰਦੇ ਪਏ ਹੋ? ਆਪਾਂ ਤਾਂ ਰੋਡ ਜਿਹੜਾ ਟਾਈਮ ਤੇ ਨਹੀਂ ਲਾਉਣੇ ਤੁਸੀਂ। ਬੜੀਆ ਵੀਡੀਓ ਬਣਾਉਂਦੇ ਹੋ। ਹੁਣ ਬਾਹਰ ਕੱਢਿਆ। ਹੈਲੋ ਚੱਲ ਗਿਆ ਹੁਣ ਏਸੀ ਕਰ ਲਿਆ ਔਨ। ਗੱਡੀ ਮਾਰਦੀ ਬੜੀਆ ਚਲੋ। JB ਹਾਈ-ਫਾਈ ਆ ਗਏ ਹਾਂ ਜੀ ਅਸੀਂ। ਆ ਹੈਗਾ JB ਹਾਈ-ਫਾਈ। ਇਹ ਤਾਂ ਗਰਨੂਰ ਦਾ PS5 ਆਰਡਰ ਕਰਨਾ ਵਾ। ਕਮ ਔਨ ਅੰਦਰ ਦਾ ਪ੍ਰੈਨ ਇਹਦੀ ਕਰਦੀ ਹੈ ਸੈਟਿੰਗ। ਮਾਸਕ ਪਾਉਣਾ ਵੀ ਜ਼ਰੂਰੀ ਆ। ਮਾਸਕ ਦਾ ਹਜੇ ਰੂਲ ਗਿਆ ਨਹੀਂ, ਪਤਾ ਨਹੀਂ ਕਦੋਂ ਜਾਊ ਇਹ ਸਾਰਾ ਕੁਛ। ਅੱਜ ਲੈ ਲਿਆ ਜੀ PS5। ਗਰਨੂਰ ਹੈਪੀ? ਹਾਂ ਹਾਂ ਇੱਥੇ ਖੜੋ ਪਹਿਲਾਂ। ਹਾਂ PS5 ਲੈਤਾ ਗਰਨੂਰ ਨੂੰ ਜਨਮ ਦਿਨ ਤੇ। ਚਲੋ
ਅੱਜ ਲਿਆਂਦਾ PS5 ਜੀ ਸੋਨੀ ਦਾ 8K 4K HDR PS5 ਇਹਦੇ ਬਰਥਡੇ ਤੇ ਲਿਆ ਕੇ ਦਿੱਤਾ ਅੱਜ। ਗਨੂਰ ਖੁਸ਼ ਆ? ਹੈਪੀ? ਅਨਬਾਕਸਿੰਗ ਆਪਾਂ ਕੱਲ ਨੂੰ ਦਿਨੇ ਵਿਹਲੇ ਆ, ਅੱਜ ਹੁਣ ਸ਼ਾਮ ਹੋ ਗਈ ਆ। ਕੱਲ ਨੂੰ ਆਪਾਂ ਅਨਬਾਕਸਿੰਗ ਕਰਾਂਗੇ, ਕੱਲ ਨੂੰ ਦਿਨੇ ਫਿਰ ਆ ਵੀਡੀਓ ਬਣਾਵਾਂਗੇ। Go on to YouTube, search my channel. Please subscribe it and don't forget to hit the bell. Thank you.